सनी पहलवान और दिव्या बॉक्सर रूम। ओके गाइस, योर टाइम स्टार्ट्स नाउ। ਇਸ ਤੋਂ ਜ਼ਿਆਦਾ ਔਖਾ ਟਾਸਕ ਹੈ ਨਹੀਂ ਸੀਗਾ। ਇੱਕ ਤਾਂ ਉਹ ਜਿਹੜੇ ਉੱਤੇ ਅਸੀਂ ਤੁਰ ਕੇ ਜਾਣਾ ਸੀਗਾ, ਉੱਤੇ ਚੱਲਣਾ ਬੜਾ ਔਖਾ ਸੀਗਾ। ਤੇ ਤਰੁਣ ਖੰਨਾ ਜੀ ਨੇ ਕਿਹਾ ਵੀ ਤੁਸੀਂ ਆਪਣੇ ਪਾਰਟਨਰ ਨੂੰ ਕ੍ਰੋਸ ਕਰਨਾ, ਤਾਂ ਉਸ ਵੇਲੇ ਤਾਂ ਵਾਟ ਲੱਗੀ ਪਈ ਸੀ ਵੀ ਕ੍ਰੋਸ ਕਿੱਦਾਂ ਕਰਾਂਗੇ, ਇੰਨੀ ਕੁ ਲਾਈਨ ਦੇ ਉੱਤੇ ਇਕੱਲੇ ਬੰਦੇ ਦਾ ਤੁਰਨਾ ਔਖਾ ਤੇ ਕ੍ਰੋਸ ਕਿੱਦਾਂ ਕਰਾਂਗੇ। और वहां पर जब क्लैश होता है ना और वो एक्सचेंज करना सबसे डिफिकल्ट है, बट मजा बहुत ज्यादा आता है उसमें। जब हम क्रॉस करते हैं ना, उसमें स्ट्रैटेजी बनाना बहुत जरूरी है।